ਉਹ ਮੇਰੇ ਬੇਟੇ ਦੀ ਅੱਖ ਚਲੀ ਗਈ ਉੱਥੇ ਅੰਦੋਲਨ 'ਚ ਜੀ। ਮਤਲਬ ਕਿ ਉਹਨਾਂ ਨੇ ਡਾਕਟਰ ਨੇ ਕਹਿ ਤਾ ਵੀ ਡੈਮੇਜ ਹੈ, ਖਤਮ ਹੈ ਜੀ ਅੱਖ। ਹਾਂਜੀ, ਜਾਵਾਂਗੇ ਇੱਥੋਂ, ਧਰਨੇ 'ਚ ਹੀ ਜਾਵਾਂਗੇ, ਬੇਸ਼ੱਕ ਮਰ ਜਾਗੇ, ਇਹਦੇ ਪਿੱਛੇ ਨਹੀਂ ਹਟਣ ਵਾਲੀ ਕੌਮ। ਕੇਂਦਰ ਸਰਕਾਰ ਉਹਨਾਂ ਗੱਲਾਂ ਤੋਂ ਮੁੱਕਰ ਰਹੀ ਹੈ ਜਿਹੜੀਆਂ ਗੱਲਾਂ ਉਹ ਲਿਖਤੀ ਤੌਰ 'ਤੇ ਪੂਰੀਆਂ ਕਰਨ ਵਾਸਤੇ ਮੰਗ ਮੰਨ ਚੁੱਕੇ ਆ। ਪਟਿਆਲਾ ਜ਼ਿਲ੍ਹੇ ਦੇ ਰਹਿਣ ਵਾਲੇ ਦਵਿੰਦਰ ਸਿੰਘ ਦੀ ਖੱਬੀ ਅੱਖ ਕਾਫ਼ੀ ਹੱਦ ਤੱਕ ਖਰਾਬ ਹੋ ਗਈ ਹੈ। ਦਵਿੰਦਰ ਸਿੰਘ ਪੰਜਾਬ ਦੇ ਸ਼ੰਭੂ ਬਾਰਡਰ 'ਤੇ ਕਿਸਾਨ ਅੰਦੋਲਨ ਦੇ ਵਿੱਚ ਭਾਗ ਲੈਣ ਦੇ ਲਈ ਗਏ ਸੀ, ਪਰ ਕਥਿਤ ਤੌਰ 'ਤੇ ਹਰਿਆਣਾ ਪੁਲਿਸ ਵੱਲੋਂ ਚਲਾਇਆ ਗਿਆ ਅਥਰੂ ਗੈਸ ਦਾ ਗੋਲਾ ਉਹਨਾਂ ਦੇ ਮੂੰਹ 'ਤੇ ਲੱਗਿਆ, ਜਿਸ ਦੇ ਨਾਲ ਉਹ ਜ਼ਖਮੀ ਹੋ ਗਏ। 22 ਸਾਲਾਂ ਦੇ ਦਵਿੰਦਰ ਆਪਣੇ ਪਿੰਡ ਦੇ ਵਿੱਚ ਆਪਣੇ ਪਿਤਾ ਦੇ ਨਾਲ ਖੇਤੀ ਕਰਦੇ ਨੇ ਅਤੇ ਪੜ੍ਹਾਈ ਵੀ ਕਰ ਰਹੇ ਨੇ। ਦਵਿੰਦਰ ਸਿੰਘ ਚੰਡੀਗੜ੍ਹ ਦੇ ਸੈਕਟਰ 32 ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਦਵਿੰਦਰ ਸਿੰਘ ਦੇ ਪਿਤਾ ਮਨਜੀਤ ਸਿੰਘ ਇੱਕ ਛੋਟੇ ਕਿਸਾਨ ਨੇ। ਉਹ ਸਰਕਾਰ ਦੀਆਂ ਨੀਤੀਆਂ ਤੋਂ ਵੀ ਪਰੇਸ਼ਾਨ ਨੇ ਅਤੇ ਹੁਣ ਆਪਣੇ ਪੁੱਤਰ ਦੀ ਇਸ ਹਾਲਤ ਨੇ ਉਹਨਾਂ ਨੂੰ ਹੋਰ ਵੀ ਚਿੰਤਤ ਕਰ ਦਿੱਤਾ ਹੈ। ਮੇਰੇ ਬੇਟੇ ਨਾਲ ਜੀ ਬਹੁਤ ਮਾੜਾ ਹੋਇਆ ਜੀ। ਮੇਰਾ ਬੇਟਾ ਜੀ ਸ਼ੰਭੂ ਬਾਰਡਰ ਕਿਸਾਨੀ ਸੱਦੇ ਦੇ ਉੱਥੇ ਗਿਆ ਜੀ, ਅਤੇ ਮੈਂ ਇੱਕ ਛੋਟਾ ਜਿਹਾ ਕਿਸਾਨ ਹਾਂ ਜੀ, ਅਤੇ ਠੇਕੇ 'ਤੇ ਜ਼ਮੀਨ ਲੈ ਕੇ ਖੇਤੀਬਾੜੀ ਕਰਦਾ। ਮੇਰਾ ਜੀ ਇੱਕ ਇਹ ਬੇਟਾ ਸੀ ਵੀ ਜਿਹੜਾ ਬਈ ਕੁਛ ਕਹਿ ਨਹੀਂ ਸਕਦੇ, ਵੀ ਉਹ ਬਾਹਰ ਵੀ ਨਹੀਂ ਜਾਣਾ ਚਾਹੀਦਾ ਜੀ, ਵੀ ਮੈਂ ਉਰੀ ਉਹ ਖੇਤੀ ਇੱਥੇ ਉਹ ਕੋਈ ਖੇਤੀ ਆਪਣਾ ਹੀ ਕਰਾਂਗਾ ਜੀ। ਉਹ ਮੇਰੇ ਬੇਟੇ ਦੀ ਅੱਖ ਚਲੀ ਗਈ ਉੱਥੇ ਅੰਦੋਲਨ 'ਚ ਜੀ। ਅੱਖ ਗੋਲੀ ਜੋ ਪਲਾਸਟਿਕ ਦੀਆਂ ਗੋਲੀਆਂ ਛੱਡ ਰਹੇ ਸੀ, ਹੈਰਬਿਟ ਛੱਡ ਰਹੇ ਸੀ, ਉਹ ਅੱਖ ਦੇ ਆਣ ਕੇ ਵੱਜੇ ਜੀ। ਅੱਖ ਮੁੰਡੇ ਦੀ ਡੈੱਡ ਹੋ ਗਈ ਜੀ। ਡਾਕਟਰਾਂ ਨੇ ਦੱਸਿਆ ਜੀ, ਉਹ ਕਹਿੰਦੇ ਅੱਖ ਤਾਂ ਡੈੱਡ ਹੋ ਗਈ ਜੀ, ਉਹਨਾਂ ਨੇ ਡੈੱਡ ਕਰਤੀ ਜੀ। ਦਵਿੰਦਰ ਸਿੰਘ ਦੇ ਰਿਸ਼ਤੇਦਾਰ ਸੰਦੀਪ ਸਿੰਘ ਦੱਸਦੇ ਨੇ ਕਿ ਇਸ ਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ ਅਤੇ ਸਰਕਾਰ ਨੂੰ ਮਦਦ ਕਰਨ ਦੀ ਬੇਨਤੀ ਕਰਦੇ ਨੇ। ਤੁਸੀਂ ਦੇਖੋ ਵੀ ਅੱਖ ਚਲੇਗੀ, ਛੋਟਾ ਕਿਸਾਨ ਆ, ਵੀ ਅਸੀਂ ਦੇਖਦੇ ਵੀ ਬਣੂਗਾ ਕੀ। ਵੀ ਹਾਲਾਤ ਤਾਂ ਦੇਖੋ, ਹੁਣ ਬਾਰਡਰ 'ਤੇ ਕਿਸਾਨ ਯੂਨੀਅਨ ਦੇ ਸੱਦੇ 'ਤੇ ਗਿਆ ਸੀ, ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਹੁਣ ਅਸੀਂ ਦੇਖੋ ਅਸੀਂ ਬੇਬਸੀ ਆ, ਅਸੀਂ ਤਾਂ ਕਹਿੰਦੇ ਵੀ ਸਰਕਾਰ ਵੀ ਜੋ ਵੀ ਹੈਗੇ ਕਿਸੇ ਤਰ੍ਹਾਂ ਵੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਦੱਸਿਆ ਕਿ ਘੱਟੋ ਘੱਟ 3 ਕਿਸਾਨਾਂ ਦੇ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਚੈੱਕ ਕਰਵਾਇਆ ਪਰ ਉਹਨਾਂ ਦੀ ਨਜ਼ਰ ਨਹੀਂ ਬਚਾਈ ਜਾ ਸਕੀ। ਉੱਧਰ ਪਟਿਆਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਕੁਝ ਕਿਸਾਨ ਜ਼ੇਰੇ ਇਲਾਜ ਨੇ, ਜਿਨ੍ਹਾਂ ਦੀਆਂ ਹੱਡੀਆਂ ਟੁੱਟੀਆਂ ਨੇ ਜਾਂ ਫਿਰ ਜ਼ਖਮੀ ਨੇ। ਬਿਕਰਮਜੀਤ ਸਿੰਘ ਸੰਗਰੂਰ ਜ਼ਿਲ੍ਹੇ ਦੇ ਵਿੱਚ ਖਨੌਰੀ ਬਾਰਡਰ 'ਤੇ 13 ਫਰਵਰੀ ਨੂੰ ਮੌਜੂਦ ਸਨ, ਜਿੱਥੇ ਅਥਰੂ ਗੈਸ ਦਾ ਗੋਲਾ ਉਹਨਾਂ ਦੀ ਲੱਤ ਦੇ ਵਿੱਚ ਲੱਗਿਆ, ਜਿਸ ਦੇ ਨਾਲ ਉਹਨਾਂ ਦੀ ਲੱਤ ਦੀ ਸਾਰੀ ਹੱਡੀ ਟੁੱਟ ਗਈ ਹੈ ਅਤੇ ਹੁਣ ਉਹਨਾਂ ਦਾ ਆਪਰੇਸ਼ਨ ਹੋਇਆ। ਇਹ ਪਰਸੋਂ ਜਦੋਂ ਕੋਈ ਕਾਲ ਆਈ ਸੀ ਕਿਸਾਨ ਜੀ ਨੇ ਵੱਲੋਂ, ਤਾਂ ਇਹ ਉੱਧਰ ਖਨੌਰੀ ਬਾਰਡਰ ਵੱਲ ਗਏ ਸਨ। ਉੱਥੋਂ ਉਹਨਾਂ ਵੱਲੋਂ ਜੋ ਟੀਅਰ ਗੈਸ ਛੱਡੀ ਗਈ ਸੀ, ਉਸ ਦਾ ਇੱਕ ਟੀਅਰ ਗੈਸ ਦਾ ਜੋ ਬੰਬ ਸੀ ਇਹਨਾਂ ਦੀ ਮਤਲਬ ਕਿ ਲੱਤ ਦੇ ਉੱਤੇ ਆ ਕੇ ਸਿੱਧਾ ਲੱਗਿਆ। ਇਹਨਾਂ ਦੀ ਲੱਤ ਕਾਫੀ ਫ੍ਰੈਕਚਰ ਹੋ ਗਈ। ਉੱਥੋਂ ਫਿਰ ਇਹਨਾਂ ਦੇ ਸਾਥੀ ਜੋ ਨਾਲ ਸਨ ਉਹਨਾਂ ਨੇ ਉਹਨੂੰ ਚੱਕਿਆ, ਅਤੇ ਪਹਿਲਾਂ ਤਾਂ ਫਸਟ ਏਡ ਖਨੌਰੀ ਹਸਪਤਾਲ ਸੀਗੀ, ਉਸ ਤੋਂ ਬਾਅਦ ਇੱਥੇ ਰਜਿੰਦਰਾ ਹਸਪਤਾਲ ਪਟਿਆਲਾ ਲੈ ਕੇ ਆਏ ਨੇ। ਲੇਕਿਨ ਹਾਲੇ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸਿਆ ਵੀ ਤੁਸੀਂ ਰੈਸਟ ਕਰੋ ਥੋੜ੍ਹਾ ਜਿਹਾ, ਪਰ ਉਹ ਕਹਿੰਦੇ ਵੀ ਠੀਕ ਹੈ, ਜਦੋਂ ਮੈਂ ਠੀਕ ਹੋ ਗਿਆ ਮੈਂ ਫਿਰ ਜਾਵਾਂਗਾ। ਰਜਿੰਦਰ ਹਸਪਤਾਲ ਦੇ ਔਰਥੋ ਵਿਭਾਗ ਦੇ ਮੁਖੀ ਡਾਕਟਰ ਗਿਰੀਸ਼ ਸਾਨੀ ਨੇ ਦੱਸਿਆ ਕਿ ਬਿਕਰਮਜੀਤ ਸਿੰਘ ਨੂੰ ਪੂਰੀ ਤਰ੍ਹਾਂ ਠੀਕ ਹੋਣ ਦੇ ਵਿੱਚ 1 ਮਹੀਨਾ ਲੱਗ ਜਾਵੇਗਾ। ਇਸੇ ਤਰ੍ਹਾਂ ਹੀ ਫਰੀਦਕੋਟ ਜ਼ਿਲ੍ਹੇ ਦੇ ਬਲਵਿੰਦਰ ਸਿੰਘ ਵੀ ਖਨੌਰੀ ਬਾਰਡਰ 'ਤੇ ਜ਼ਖਮੀ ਹੋਏ ਹਨ। ਐਸੀ ਜੀ ਜੋ ਬਾਰਡਰ ਹੈ ਉਦੋਂ 15 ਕਰਮਾਂ ਪਿੱਛੇ ਖੜ੍ਹੇ ਸੀ, 15-20 ਦੇ ਵਿਚਕਾਰ ਜੀ। ਅਸੀਂ ਜੋ ਗਾਂ ਆਉਂਦੇ ਸੀ ਉਹਨਾਂ ਨੂੰ ਪਿੱਛੇ ਗਾਂ ਜਾਂਦਿਆਂ ਨੂੰ ਰੋਕ ਰਹੇ ਸੀ ਵੀ ਨਾ ਜਾਇਓ ਤੁਸੀਂ, ਵੀ ਇੱਧਰ ਰੁਕ। ਉਹਨਾਂ ਨੇ ਕਰਿਆ ਕਿ ਪਹਿਲਾਂ ਤਾਂ ਅਥਰੂ ਗੈਸ ਦੇ ਗੋਲੇ ਸੜਤੇ ਜੀ, ਅਤੇ ਫਿਰ ਉਹਨਾਂ ਨੇ
ਜਾਣੀ ਫਾਇਰਿੰਗ ਕਰਤੀ, ਮੈਂ ਉੱਧਰ ਨੂੰ ਮੂੰਹ ਕਰੀ ਖੜਾ, ਉਹਨਾਂ ਨੇ ਮੇਰੇ ਇੱਥੇ ਮਾਰੀ ਜਦੋਂ, ਅਤੇ ਉਹ ਵੜਗਾ ਸੀਗਾ, ਵੜਗੇ 'ਤੇ ਵੱਜੀ ਜੀ ਮੇਰੇ ਗੋਲੀ ਜਿਹੜੀ ਵੱਜੀ ਉਹਦੇ ਨਾਲ, ਮਤਲਬ ਦੂਜੀ ਵਾਰ ਫਿਰ ਚਲਾਈ ਜਦੋਂ ਫਿਰ ਮੇਰੇ ਇੱਥੇ ਸਾਹਮਣੇ ਸਾਰੇ ਵੱਜੇ ਜੀ, ਜਦੋਂ ਦੂਜੀ ਵਾਰ ਉਹਨਾਂ ਨੇ ਫਿਰ ਚਲਾਇਆ ਨਾ ਜਦੋਂ, ਉਹ ਮੇਰੇ ਇੱਥੇ ਵੱਜਿਆ ਜੀ। ਹਾਂਜੀ ਜਾਵਾਂਗੇ ਇੱਥੋਂ ਧਰਨੇ 'ਚ ਹੀ ਜਾਵਾਂਗੇ, ਬੇਸ਼ੱਕ ਮਰ ਜਾਗੇ, ਅਜੇ ਪਿੱਛੇ ਨਹੀਂ ਹਟਣ ਵਾਲੀ ਕੌਮ। ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਨੇ BBC ਨਿਊਜ਼ ਪੰਜਾਬੀ ਨੂੰ ਦੱਸਿਆ ਕਿ 15 ਫਰਵਰੀ ਤੱਕ ਕੁੱਲ 74 ਜ਼ਖਮੀ ਕਿਸਾਨ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਏ ਸਨ, ਜਿਨ੍ਹਾਂ ਵਿੱਚੋਂ ਕਰੀਬ 12 ਕਿਸਾਨ ਗੰਭੀਰ ਜ਼ਖਮੀ ਸਨ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਵੀ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਹਸਪਤਾਲ ਪੁੱਛੇ। ਦੇਖੋ ਅੱਜ ਉਹ ਲੋਕ ਮੈਨੂੰ ਹਸਪਤਾਲ 'ਚ ਜ਼ਖਮੀ ਹਾਲਤ ਮਿਲੇ ਜਿਨ੍ਹਾਂ ਦੇ ਪੁਰਖਿਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਜਿਨ੍ਹਾਂ ਦੇ ਬੱਚੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਖਾਤਰ ਸਰਹੱਦਾਂ 'ਤੇ ਕੁਰਬਾਨੀਆਂ ਦਿੰਦੇ ਆ, ਜਿਨ੍ਹਾਂ ਨੇ ਆਪ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਦੇਸ਼ ਦਾ ਅੰਨ ਭੰਡਾਰ ਪੂਰਾ ਕਰਦੇ ਆ, ਔਰ ਸਭ ਤੋਂ ਵੱਧ ਜੇ ਦੇਸ਼ ਪ੍ਰੇਮੀ ਹੋ ਸਕਦਾ ਤਾਂ ਉਹ ਕਿਸਾਨ। ਕੇਂਦਰ ਸਰਕਾਰ ਉਹਨਾਂ ਗੱਲਾਂ ਤੋਂ ਮੁੱਕਰ ਰਹੀ ਹੈ ਜਿਹੜੀਆਂ ਗੱਲਾਂ ਉਹ ਲਿਖਤੀ ਤੌਰ 'ਤੇ ਪੂਰੀਆਂ ਕਰਨ ਵਾਸਤੇ ਮੰਨ ਚੁੱਕੇ ਆ।